ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੰਪਰਦਾਇਕ ਪ੍ਰਚਾਰਕ ਭਾਈ ਸੁਖਜੀਵਨ ਸਿੰਘ ਨੇ ਰਾਗਮਾਲਾ ਦੀ ਬਹਿਸ ਨੂੰ ਹੋਰ ਮਚਾਉਂਦਿਆਂ ਹੋਇਆਂ ਇਸ ਵਿਸ਼ੇ ਤੇ ਚੌਥੀ ਵੀਡੀਓ ਕੱਢੀ ਹੈ, ਜਿਸ ਵਿੱਚ ਉਹਨਾਂ ਨੇ ਦਾਅਵਾ ਕੀਤਾ ਹੈ ਕਿ ਆਲਮ ਕਵੀ ਨੇ ਆਪਦੀ ਲਿਖਤ ਮਾਧਵ ਨਲ ਕਾਮ ਕੰਦਲਾ ਵਾਸਤੇ ਜੋ ਰਾਗਮਾਲਾ ਹੈ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਚੋਰੀ ਕੀਤੀ ਹੈ। ਇਸ ਵੀਡੀਓ ਵਿੱਚ ਅਸੀਂ ਰਾਗਮਾਲਾ ਅਤੇ ਆਲਮ ਕਵੀ ਦੇ ਸੰਬੰਧ ਬਾਰੇ ਅਤੇ ਰਾਗਮਾਲਾ ਦੇ ਪਿਛੋਕੜ ਬਾਰੇ ਆਪਦਾ ਪੱਖ ਦੱਸਾਂਗੇ। ਭਾਈ ਸੁਖਜੀਵਨ ਸਿੰਘ ਨੇ ਇਹ ਵੀ ਦਾਅਵਾ ਕੀਤਾ ਕਿ ਉਹਨਾਂ ਦੀ ਵੀਡੀਓ ਦੇ ਜਵਾਬ ਵਿੱਚ ਉਹਨਾਂ ਨੂੰ ਕੋਈ ਠੋਸ ਦਲੀਲ ਜਾਂ ਕੋਈ ਆਰਗੂਮੈਂਟ ਨਹੀਂ ਮਿਲਿਆ, ਤੇ ਅਸੀਂ ਇਸ ਗੱਲ ਨੂੰ ਉਹਨਾਂ ਦੀ ਗਲਤਫਹਿਮੀ ਸਮਝਦੇ ਹਾਂ ਤੇ ਇਹ ਵੀ ਯਕੀਨ ਕਰਦੇ ਹਾਂ ਕਿ ਪੰਥ ਦੀ ਕਚਹਿਰੀ ਹੀ ਫੈਸਲਾ ਕਰੂਗੀ ਕਿ ਕਿਹਨੇ ਕਿਹਦਾ ਜਵਾਬ ਦਿੱਤਾ ਹੈ। ਤੇ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਪਿਛਲੀ ਵੀਡੀਓਜ਼ ਦੇ ਵਿੱਚ ਜਿਹੜੇ ਅਸੀਂ ਸਵਾਲ ਉਠਾਏ ਸੀ ਉਹਨਾਂ ਨੂੰ ਬਿਲਕੁਲ ਇਗਨੋਰ ਕੀਤਾ ਗਿਆ ਤੇ ਉਹਨਾਂ ਦੇ ਜਵਾਬ ਨਹੀਂ ਦਿੱਤੇ ਗਏ। ਆਓ ਹੁਣ ਧਿਆਨ ਨਾਲ ਸੁਣੋ ਰਾਗਮਾਲਾ ਦੇ ਪਿਛੋਕੜ ਦੀ ਗਾਥਾ। ਜਦੋਂ ਦਿੱਲੀ ਦੇ ਤਖਤ ਤੇ ਜਲਾਲੁਦੀਨ ਅਕਬਰ ਬੈਠਾ ਸੀ ਤਾਂ ਉਸ ਦੇ 9 ਰਤਨਾਂ ਵਿੱਚੋਂ ਇੱਕ ਰਤਨ ਦਾ ਨਾਂ ਸੀ ਦੀਵਾਨ ਟੋਡਰਮਲ। ਅਕਬਰ ਨੇ ਇੱਛਾ ਵਿਅਕਤ ਕੀਤੀ ਸੀ ਕਿ ਉਹ ਮਾਧਵ ਨਲ ਕਾਮ ਕੰਦਲਾ ਦੀ ਕਥਾ ਸੁਣਨਾ ਚਾਹੁੰਦਾ ਸੀ। ਇਸ ਕਾਰਨ ਦੀਵਾਨ ਟੋਡਰਮਲ ਨੇ ਆਲਮ ਕਵੀ ਨੂੰ ਮਾਧਵ ਨਲ ਕਾਮ ਕੰਦਲਾ ਦਾ ਪ੍ਰਸੰਗ ਲਿਖਣ ਲਈ ਕਿਹਾ ਸੀ, ਜੋ ਕਿ ਆਲਮ ਕਵੀ ਨੇ ਬਾਖੂਬੀ ਲਿਖਿਆ। ਮਾਧਵ ਨਲ ਅਤੇ ਕਾਮ ਕੰਦਲਾ ਦਾ ਪ੍ਰਸੰਗ ਸੰਖੇਪ ਵਿੱਚ ਇਸ ਤਰ੍ਹਾਂ ਹੈ। ਮਾਧਵ ਨਲ ਇੱਕ ਬ੍ਰਾਹਮਣ ਹੈ ਜੋ ਕਿ ਬਹੁਤ ਹੀ ਖੂਬਸੂਰਤ ਹੈ ਅਤੇ ਸਭ ਵਿਦਿਆਵਾਂ ਦਾ ਜਾਣੂ ਹੈ। ਉਹ ਪੁਸ਼ਪਾਤੀ ਨਾਂ ਦੇ ਸ਼ਹਿਰ ਦਾ ਵਸਨੀਕ ਹੈ, ਪਰ ਜਦੋਂ ਉਹ ਬਾਂਸਰੀ ਵਜਾਉਂਦਾ ਹੈ ਤਾਂ ਇਸ ਸ਼ਹਿਰ ਦੀਆਂ ਇਸਤਰੀਆਂ ਆਪਣਾ ਕੰਮਕਾਜ ਛੱਡ ਕੇ ਮਾਧਵ ਨਲ ਦੇ ਮਗਰ ਚਲੀਆਂ ਜਾਂਦੀਆਂ ਹਨ। ਸ਼ਹਿਰ ਦੇ ਬੰਦੇ ਇਕੱਠੇ ਹੋ ਕੇ ਰਾਜੇ ਪਾਸ ਸ਼ਿਕਾਇਤ ਲਾਉਂਦੇ ਹਨ ਅਤੇ ਮਾਧਵ ਨਲ ਨੂੰ ਸ਼ਹਿਰ ਵਿੱਚੋਂ ਬਾਹਰ ਕੱਢਿਆ ਜਾਂਦਾ ਹੈ। ਉਹ ਇਹ ਸ਼ਹਿਰ ਛੱਡ ਕੇ ਕਾਮਵਤੀ ਸ਼ਹਿਰ ਦੇ ਰਾਜਾ ਕਾਮਸੇਨ ਪਾਸ ਚਲਿਆ ਜਾਂਦਾ ਹੈ। ਕਾਮਸੇਨ ਦੇ ਦਰਬਾਰ ਦੀ ਇੱਕ ਨਾਚੀ ਹੈ ਜਿਸ ਦਾ ਨਾਂ ਕਾਮ ਕੰਦਲਾ ਹੈ। ਇਹਨਾਂ ਦੋਨਾਂ ਦਾ ਪਿਆਰ ਹੋ ਜਾਂਦਾ ਹੈ। ਰਾਜੇ ਦੇ ਦਰਬਾਰ ਵਿੱਚ ਇੱਕ ਦਿਨ ਸੰਗੀਤ ਅਤੇ ਨਾਚ ਦੀ ਮਹਿਫਲ ਸਜਦੀ ਹੈ। ਬੰਦ 32 ਅਤੇ 33 ਵਿੱਚ ਅਲੱਗ-ਅਲੱਗ ਸੰਗੀਤ ਸਾਜ਼ਾਂ ਦੇ ਵਜਾਉਣ ਬਾਰੇ ਹਨ। ਦੱਸਿਆ ਹੈ ਕਿ ਕਿਵੇਂ ਬੀਨ ਵੱਜਦੀ ਹੈ, ਮਿਰਦੰਗ ਵੱਜਦੇ ਹਨ, ਤੰਤੀ ਸਾਜ਼ ਵੱਜਦੇ ਹਨ ਆਦਿ। ਬੰਦ 34, 35, 36, 37, 38 ਵਿੱਚ ਦੱਸਿਆ ਹੈ ਕਿ ਕਿਹੜੇ-ਕਿਹੜੇ ਰਾਗ ਕਾਮ ਕੰਦਲਾ ਅਤੇ ਉਸ ਦੇ ਨਾਲ ਦੀਆਂ ਨਾਚੀਆਂ ਨੇ ਗਾਏ। ਇਸ ਦਾ ਹੀ ਨਾਂ ਰਾਗਮਾਲਾ ਹੈ, ਜਿਸ ਨੂੰ ਅੱਜ ਕੱਲ੍ਹ ਰਾਗਮਾਲਾ ਕਹਿੰਦੇ ਹਨ। ਇਹ ਪੂਰੀ ਤਰ੍ਹਾਂ ਇਸ ਸੀਨ ਵਿੱਚ ਫਿੱਟ ਹੁੰਦੀ ਹੈ। ਇਸ ਤੋਂ ਬਾਅਦ ਰਾਗਾਂ, ਸਾਜ਼ਾਂ ਅਤੇ ਨ੍ਰਿਤਕਾਰੀ ਦੇ ਹੋਰ ਵਰਣਨ ਹਨ। ਖੈਰ ਕਹਾਣੀ ਅੱਗੇ ਤੁਰਦੀ ਹੈ। ਰਾਜਾ ਕਾਮਸੇਨ ਮਾਧਵ ਨਲ ਅਤੇ ਕਾਮ ਕੰਦਲਾ ਦੇ ਪ੍ਰੇਮ ਨੂੰ ਪ੍ਰਵਾਨ ਨਹੀਂ ਕਰਦਾ। ਮਾਧਵ ਨਲ ਉੱਥੋਂ ਭੱਜ ਜਾਂਦਾ ਹੈ ਅਤੇ ਉਦੈਨ ਦੇ ਰਾਜੇ ਬਿਕਰਮਜੀਤ ਦੇ ਸ਼ਰਨ ਵਿੱਚ ਚਲਿਆ ਜਾਂਦਾ ਹੈ। ਬਿਕਰਮਜੀਤ ਰਾਜੇ ਕਾਮਸੇਨ ਨਾਲ ਯੁੱਧ ਕਰਕੇ ਦੋਹਾਂ ਪ੍ਰੇਮੀਆਂ ਦਾ ਮਿਲਾਪ ਕਰਵਾ ਦਿੰਦਾ ਹੈ। ਇਹ ਬਹੁਤ ਸੰਖੇਪ ਵਿੱਚ ਇਹ ਕਹਾਣੀ ਦਿੱਤੀ ਗਈ ਹੈ। ਇਸ ਵਿੱਚ ਬਹੁਤ ਵਿਸਥਾਰ ਹੈ ਜਿਸ ਵਿੱਚ ਪੈਣ ਦੀ ਆਪਾਂ ਨੂੰ ਲੋੜ ਨਹੀਂ ਹੈ। ਸਾਡਾ ਤਾਂ ਇਤਨਾ ਮਤਲਬ ਹੈ ਕਿ ਇਸ ਕਹਾਣੀ ਵਿੱਚ ਰਾਗਮਾਲਾ ਬਹੁਤ ਠੀਕ ਫਿੱਟ ਹੁੰਦੀ ਹੈ ਅਤੇ ਰਾਗਮਾਲਾ ਦਾ ਲਿਖਣਹਾਰਾ ਆਲਮ ਕਵੀ ਹੈ। ਆਲਮ ਕਵੀ ਇੱਕ ਮੁਸਲਮਾਨ ਸੀ, ਜਿਹਦੇ ਕਰਕੇ ਉਹ ਹਿਜਰੀ ਕੈਲੰਡਰ ਦੀ ਹੀ ਵਰਤੋਂ ਕਰਦਾ ਸੀ। ਉਹ ਇੱਕ ਸੂਫੀਆਂ ਦੇ ਕਾਦਰੀ ਫਿਰਕੇ ਨਾਲ ਸੰਬੰਧ ਰੱਖਦਾ ਸੀ ਅਤੇ ਉਹਦੇ ਹੋਰ ਸਮਕਾਲੀ ਕਵੀ ਇਸੇ ਕੈਲੰਡਰ ਦੀ ਹੀ ਵਰਤੋਂ ਕਰਦੇ ਸੀ। ਉਹ ਆਪ ਲਿਖਦਾ ਹੈ, ਸਨ 991 ਆਹੀ, ਕਰੋ ਕਥਾ ਅਬ ਬੋਲੋ ਤਾਂ ਹੀ, ਜਿਹਦਾ ਮਤਲਬ ਬਣਦਾ ਕਿ ਇਸ ਵੇਲੇ ਸਨ ਜਾਂ ਸਾਲ 991 ਹੈ ਤੇ ਹੁਣ ਮੈਂ ਕਥਾ ਕਰਨ ਲੱਗਾ ਹਾਂ। ਇਸ ਦੁਤੁਕੀ ਦੇ ਹੋਰ ਵੀ ਰੂਪ ਮਿਲਦੇ ਹਨ, ਜਿਹੜੇ ਕਿ ਇਸ ਪ੍ਰਕਾਰ ਹਨ। ਸਨ 951 ਆਹੇ, ਕਰੋ ਕਥਾ ਅਬ ਬੋਲੋ ਤਾਹੇ। ਸਨ 951 ਜਬ ਹੀ, ਕਥਾ ਆਰੰਭ ਕੀਨ ਇਹ ਤਬ ਹੀ। ਸੰਮਤ 991 ਆਹੀ, ਕਰੋ ਕਥਾ ਅਬ ਬੋਲੋ ਤਾਹੀ। ਸੰਮਤ 991 ਆਹੀ ਅਸ਼ੁੱਧ ਹੈ, ਕਿਉਂਕਿ ਇੱਥੇ ਆਲਮ ਹਿਜਰੀ ਸਾਲ ਦੀ ਗੱਲ ਕਰ ਰਿਹਾ, ਨਾ ਕਿ ਸੰਮਤ ਦੀ। ਤੇ ਮੇਨ ਇੱਥੇ ਸਮੱਸਿਆ ਆਉਂਦੀ ਆ ਪਿੰਗਲ ਦੀ, ਕਿਉਂਕਿ ਪਿੰਗਲ ਮੁਤਾਬਕ ਸੰਮਤ 991 ਆਹੀ ਦੀਆਂ 18 ਮਾਤਰਾ ਬਣਦੀਆਂ ਨੇ ਤੇ ਇੱਥੇ ਚਾਹੀਦੀਆਂ 16 ਨੇ ਚੌਪਈ ਹੋਣ ਕਰਕੇ। ਚੌਪਈ ਦੇ ਵਿੱਚ ਹਮੇਸ਼ਾ 16 ਮਾਤਰਾ ਹੁੰਦੀਆਂ ਨੇ ਤੇ ਸਨ 991 ਆਹੀ ਜਿਹੜੀ ਤੁਕ ਬਹੁਤ ਉਤਾਰਿਆਂ ਦੇ ਵਿੱਚ ਮਿਲਦੀ ਆ, ਇਹਦੀਆਂ 16 ਮਾਤਰਾ ਬਣਦੀਆਂ ਨੇ। ਸੋ ਇੱਥੇ ਆਪਾਂ ਨੂੰ ਪਤਾ ਲੱਗਦਾ ਕਿ ਇਹ ਕਥਾ ਨੂੰ ਲਿਖਣ ਦਾ ਸਮਾਂ 991 ਹਿਜਰੀ ਮੁਤਾਬਕ ਸੰਮਤ 1640 ਬਣਦਾ, ਜੋ ਕਿ ਸ੍ਰੀ ਆਦਬੀਰ ਦੇ ਵੱਜਣ ਤੋਂ 21 ਸਾਲ ਪਹਿਲਾਂ ਦਾ ਸਮਾਂ ਹੈ। ਤੇ ਆਪਣੀ ਲਿਖਤ ਦੇ ਵਿੱਚ ਆਲਮ ਇਹ ਵੀ ਕਹਿੰਦਾ ਹੈ ਕਿ ਦਿੱਲੀ ਦੇ ਤਖਤ ਤੇ ਰਾਜਾ ਅਕਬਰ ਹੈ।
ਤੇ ਉਹਦੇ ਮੰਤਰੀ ਦੀਵਾਨ ਟੋਡਰਮਲ ਦਾ ਵੀ ਜ਼ਿਕਰ ਆਉਂਦਾ ਹੈ, ਕਿਉਂਕਿ ਟੋਡਰਮਲ ਨੇ ਹੀ ਆਲਮ ਨੂੰ ਕਿਹਾ ਸੀ ਇੱਕ ਕਵਿਤਾ ਲਿਖਣ ਲਈ। ਤੇ ਉਹ ਚੌਥੀ ਚੌਪੀ ਦੇ ਵਿੱਚ ਅਕਬਰ ਦੀ ਬਹੁਤ ਉਸਤਤ ਕਰਦਾ ਹੈ, ਜੋ ਕਿ ਇਸ ਪ੍ਰਕਾਰ ਹੈ। ਜਗਪਤ ਰਾਜ ਕੋਟ ਜੁਗ ਕੀਚਾ, ਸ਼ਾਹ ਜਲਾਲ ਛਤਰਪਤ ਜੀਜਾ, ਦਿੱਲੀ ਪਤ ਅਕਬਰ ਸੁਲਤਾਨਾ, ਸਬਤ ਦੀ ਮਹਿ ਜਾ ਕੀ ਆਨਾ, ਸਿੱਧਨ ਪਤ ਜਗਨਾਥ ਸੁਹੇਲਾ, ਆਪਨ ਗੁਰੂ ਜਗਤ ਸਭ ਚੇਲਾ, ਖਰ ਭੂ ਮਹਿ ਵਿਆਹ ਪਿਆਨਾ ਕਾਰੀ, ਬਾਸਕ ਇੰਦਰਾਸਨ ਬਰ ਹਰਈ, ਗ੍ਰਹਿ ਤ੍ਰਿਣ ਦੰਤ ਸ਼ਰਨ ਜੋ ਆਵਹਿ, ਦੁਆਰਾ ਭੀਰ ਬਾਰ ਨਹੀਂ ਪਾਵਹਿ। ਹੁਣ ਤੱਕ ਦੇ ਵਿਚਾਰ ਤੋਂ ਆਪਾਂ ਨੂੰ ਪਤਾ ਲੱਗਦਾ ਹੈ ਕਿ ਆਲਮ ਕਵੀ ਇੱਕ ਮੁਸਲਮਾਨ ਸੀ ਤੇ ਸੂਫੀਆਂ ਦੇ ਕਾਦਰੀ ਫਿਰਕੇ ਨਾਲ ਸੰਬੰਧ ਰੱਖਦਾ ਸੀ। ਦੂਜੀ ਗੱਲ, ਜਦੋਂ ਇਹਨੇ ਕਵਿਤਾ ਲਿਖਣੀ ਸ਼ੁਰੂ ਕੀਤੀ ਉਦੋਂ ਦਿੱਲੀ ਦੇ ਤਖਤ 'ਤੇ ਰਾਜਾ ਅਕਬਰ ਸੀ ਅਤੇ ਉਹਦਾ ਇੱਕ ਮੰਤਰੀ ਵੀ ਸੀ ਜਿਹਦਾ ਨਾਂ ਸੀ ਦੀਵਾਨ ਟੋਡਰਮਲ, ਜਿਹੜਾ ਕਿ ਜਾਤ ਦਾ ਛਤਰੀ ਸੀ। ਜਦੋਂ ਆਲਮ ਕਵੀ ਨੇ ਮਾਧਵ ਨਾਲ ਕਥਾ ਲਿਖਣੀ ਸ਼ੁਰੂ ਕੀਤੀ ਉਦੋਂ ਸਮਾਂ ਸੀ 991 ਹਿਜਰੀ, ਜਿਹੜਾ ਕਿ ਸੰਮਤ 1640 ਬਣਦਾ ਹੈ, ਤੇ ਇਹ ਸਮਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬੱਝਣ ਤੋਂ 21 ਸਾਲ ਪਹਿਲਾਂ ਦਾ ਹੈ। ਸੋ ਇਹ ਗੱਲ ਬਿਲਕੁਲ ਹੀ ਨਾਮੁਮਕਿਨ ਹੈ ਕਿ ਆਲਮ ਕਵੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਇਹ ਕਵਿਤਾ ਚੋਰੀ ਕਰਕੇ ਆਪਣੀ ਕਿਤਾਬ ਦੇ ਵਿੱਚ ਪਾਈ ਹੋਵੇ। ਸੋ ਇੱਥੋਂ ਸਾਬਤ ਹੁੰਦਾ ਹੈ ਕਿ ਰਾਗਮਾਲਾ ਬਾਣੀ ਨਹੀਂ ਬਲਕਿ ਆਲਮ ਕਵੀ ਦੀ ਹੀ ਰਚਨਾ ਹੈ। ਰਾਗਮਾਲਾ ਦੇ ਹਮਾਇਤੀਆਂ ਵਾਸਤੇ ਇਹ ਬਹੁਤ ਵੱਡੀ ਸਮੱਸਿਆ ਹੈ ਕਿ ਆਲਮ ਕਵੀ ਦੀ ਲਿਖਤ ਦੀ ਡੇਟ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਬੱਝਣ ਤੋਂ 21 ਸਾਲ ਪਹਿਲਾਂ ਦੀ ਹੈ। ਇਹਦੇ ਨਾਲ ਇਹ ਵੀ ਬਹੁਤ ਵੱਡੀ ਪ੍ਰੋਬਲਮ ਹੈ ਉਹਨਾਂ ਵਾਸਤੇ ਕਿ ਆਲਮ ਕਵੀ ਨੇ ਵਿੱਚ ਹੀ ਅਕਬਰ ਦਾ ਜ਼ਿਕਰ ਕੀਤਾ ਹੈ। ਸੋ ਇਸ ਨਾਲ ਡੀਲ ਕਰਨ ਵਾਸਤੇ ਉਹ ਬਹੁਤ ਦਲੀਲਾਂ ਦਿੰਦੇ ਹਨ ਜੋ ਕਿ ਮਨੋਕਲਪ ਹਨ ਅਤੇ ਬਿਲਕੁਲ ਹੀ ਗਲਤ ਹਨ। ਸਭ ਤੋਂ ਪਹਿਲਾਂ ਸੰਤ ਟਹਿਲ ਸਿੰਘ ਲਿਖਦੇ ਹਨ ਕਿ 991 ਹਿਜਰੀ ਦਾ ਸਮਾਂ ਉਹ ਸਮਾਂ ਹੈ ਜਦੋਂ ਤਾਨਸੇਨ ਗਵਈਏ ਨੇ ਅਕਬਰ ਰਾਜੇ ਨੂੰ ਰਾਗਮਾਲਾ ਗਾ ਕੇ ਸੁਣਾਈ ਸੀ। ਇਸ ਗੱਲ ਦਾ ਬਹੁਤ ਹੰਗਾਰਾ ਨਹੀਂ ਭਰਿਆ ਗਿਆ ਅਤੇ ਇਸ ਗੱਲ ਨੂੰ ਰਿਜੈਕਟ ਹੀ ਕੀਤਾ ਗਿਆ। ਤੇ ਰਾਗਮਾਲਾ ਦੇ ਪ੍ਰੇਮੀਆਂ ਨੇ ਹੋਰ ਵੀ ਕੁਝ ਦਲੀਲਾਂ ਦਿੱਤੀਆਂ ਜੋ ਉਹ ਵੀ ਦਲੀਲਾਂ ਕਾਮਯਾਬ ਨਾ ਹੋਈਆਂ। ਫਿਰ 1918 ਅਤੇ 1930 ਦੇ ਸਮੇਂ ਵਿਚਕਾਰ ਇੱਕ ਸਾਹਿਬ ਸਿੰਘ ਧਮਧਾਨ ਹੋਏ ਜਿਹਨੇ ਇਹ ਨਵੀਂ ਕਾਢ ਕੱਢੀ ਕਿ ਅਸਲ ਵਿੱਚ ਇੱਕ ਜੋਧ ਕਵੀ ਹੈ ਜੋ ਅਕਬਰ ਰਾਜੇ ਦਾ ਕਵੀ ਸੀ ਅਤੇ ਉਸਨੇ ਇਹ ਕਹਾਣੀ ਸੰਸਕ੍ਰਿਤ ਵਿੱਚ ਲਿਖੀ ਅਤੇ ਆਲਮ ਕਵੀ ਨੇ ਇਸ ਸੰਸਕ੍ਰਿਤ ਦੀ ਕਹਾਣੀ ਨੂੰ ਉਹਨੇ ਟ੍ਰਾਂਸਲੇਟ ਕੀਤਾ, ਉਸ ਦਾ ਔਰਥਾ ਕੀਤਾ ਜਾਂ ਅਨੁਵਾਦ ਕੀਤਾ। ਤੇ ਪ੍ਰੋਬਲਮ ਇੱਥੇ ਇਹ ਹੈ ਕਿ ਜਿਹੜਾ ਇਹ ਅਨੁਵਾਦ ਆ ਇਸ ਦਾ ਕੋਈ ਵੀ ਪ੍ਰੂਫ ਨਹੀਂ ਲੱਭਦਾ। ਨਾਲ ਸਾਡੇ ਵੀਰ ਇਹ ਵੀ ਕਹਿੰਦੇ ਹਨ ਕਿ ਜਦੋਂ ਅਨੁਵਾਦ ਕੀਤਾ ਆਲਮ ਕਵੀ ਨੇ ਉਸ ਵੇਲੇ ਉਹਨਾਂ ਨੇ ਜਿਹੜੀ ਡੇਟ ਜੋਧ ਕਵੀ ਨੇ ਲਿਖੀ ਸੀ ਉਸ ਨੂੰ ਹੂਬਹੂ ਲਿਖ ਦਿੱਤਾ। ਸੋ ਇਹ ਗੱਲ ਵੀ ਬਿਲਕੁਲ ਗਲਤ ਆ ਅਤੇ ਇਸ ਥੀਰੀ ਵਿੱਚ ਵੀ ਬਹੁਤ ਨੁਕਸ ਹਨ ਜੋ ਅਸੀਂ ਹੁਣ ਵਿਚਾਰਾਂਗੇ। ਸੋ ਪਹਿਲੀ ਗੱਲ ਆ ਕਿ ਸੰਸਕ੍ਰਿਤ ਦਾ ਕੋਈ ਵੀ ਕਵੀ ਜੋਧ ਕਵੀ ਨਹੀਂ ਹੋਇਆ। ਇਹ ਸੰਸਕ੍ਰਿਤ ਦੀ ਕਵੀਆਂ ਦੀ ਲਿਸਟ ਮਿਲਦੀ ਹੈ ਜਿਸ ਵਿੱਚ ਜੋਧ ਕਵੀ ਨਾ ਕਦੇ ਆਉਂਦਾ ਹੀ ਨਹੀਂ। ਸੋ ਆਹ ਗੱਲ ਬਿਲਕੁਲ ਡਿਸਪਰੂਵ ਹੋ ਜਾਂਦੀ ਹੈ, ਇਹ ਗੱਲ ਬਿਲਕੁਲ ਰਿਜੈਕਟੇਬਲ ਹੈ। ਅਗਲੀ ਗੱਲ ਉਹ ਇਹ ਕਰਦੇ ਹਨ ਕਿ ਜਿਹੜਾ ਜੋਧ ਕਵੀ ਆ ਉਹਨੇ ਇਹ ਸੰਸਕ੍ਰਿਤ ਵਿੱਚ ਮਾਧਵ ਨਾਲ ਕਾਮ ਕੁੰਦਰਾ ਲਿਖੀ ਸੀ, ਪਰ ਕੋਈ ਵੀ ਪ੍ਰਾਤਨ ਹੱਥ ਲਿਖਤ ਖਰੜਾ ਨਹੀਂ ਮਿਲਦਾ ਜਿਸ ਵਿੱਚ ਜੋਧ ਕਵੀ ਨੇ ਇਹ ਕਹਾਣੀ ਸੰਸਕ੍ਰਿਤ ਵਿੱਚ ਲਿਖੀ ਹੋਵੇ। ਅੱਜ ਤੱਕ ਕਿਸੇ ਨੇ ਵੀ ਇਸ ਖਰੜੇ ਨੂੰ ਨਾ ਦੇਖਿਆ, ਨਾ ਕਿਸੇ ਲਾਇਬ੍ਰੇਰੀ ਵਿੱਚ ਦੇਖਿਆ ਅਤੇ ਇਸ ਦਾ ਨਾ ਕਿਤੇ ਵੀ ਨਹੀਂ ਆਉਂਦਾ। ਸੋ ਅੱਗੇ ਗੱਲ ਇਹ ਕਰਦੇ ਹਨ ਕਿ ਜਿਹੜਾ ਇਹ ਜੋਧ ਕਵੀ ਹੈ ਜਦੋਂ ਇਹਦੀ ਗੱਲ ਸ਼ੁਰੂ ਹੋਈ ਆ ਤਾਂ ਵਿਦਵਾਨਾਂ ਨੇ ਪੁੱਛਿਆ ਕਿ ਜਿਹੜਾ ਇਹ ਖਰੜਾ ਆ ਵੀ ਤੁਸੀਂ ਸਾਨੂੰ ਦਿਖਾਓ ਤਾਂ ਕਿ ਇਹਨਾਂ ਦੇ ਵਿਚਾਰ ਕੀਤੇ ਜਾ ਸਕੇ ਅਤੇ ਇਸ ਬਾਰੇ ਚਰਚਾ ਕੀਤੀ ਜਾ ਸਕੇ। ਉਦੋਂ ਇੱਕ ਗੋਪਾਲ ਸਿੰਘ ਸੋਡਵੰਸ ਐਂਡ ਕੰਪਨੀ ਨੇ ਲਿਖਿਆ ਇਹ ਪੁਸਤਕ ਸ਼ਹਿਰ ਨਾਭਾ ਵਿੱਚ ਦੁਰਗਾ ਪ੍ਰੈਸ ਦੇ ਮਾਲਕ ਸਰਦਾਰ ਪ੍ਰੇਮ ਸਿੰਘ ਜੀ ਪਾਸ ਮੌਜੂਦ ਹੈ ਤੇ ਉੱਥੋਂ ਇਹ ਪੁਸਤਕ ਭਾਈ ਸਾਹਿਬ ਸਿੰਘ ਧਮਧਾਨ ਵਾਲਿਆਂ ਨੇ ਦੇਖੀ ਹੈ। ਇਸ ਤੋਂ ਥੋੜ੍ਹੇ ਦਿਨਾਂ ਬਾਅਦ 'ਚ ਸਰਦਾਰ ਸ਼ਮਸ਼ੇਰ ਸਿੰਘ ਅਸ਼ੋਕ ਨੇ ਸਰਦਾਰ ਪ੍ਰੇਮ ਸਿੰਘ ਪਾਸ ਜਾ ਕੇ ਉਹਨਾਂ ਨੂੰ ਪੁੱਛਿਆ ਕਿ ਇਹ ਖਰੜਾ ਸਾਨੂੰ ਦਿਖਾ ਦਿਓ। ਤਾਂ ਉਸ ਵੇਲੇ ਸਰਦਾਰ ਪ੍ਰੇਮ ਸਿੰਘ ਨੇ ਕਿਹਾ ਕਿ ਉਹਨਾਂ ਪਾਸ ਇਹ ਖਰੜਾ ਹੈ ਨਹੀਂ, ਨਾ ਉਹਨਾਂ ਨੇ ਕਦੇ ਦੇਖਿਆ ਨਾ ਉਹਨਾਂ ਕੋਲ ਕਦੇ ਆਇਆ। ਸੋ ਉਸ ਵੇਲੇ ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਇਹ ਗੱਲ ਨੂੰ ਗੱਪ ਸਮਝਣਾ ਚਾਹੀਦਾ ਹੈ। ਭਾਈ ਵੀਰ ਸਿੰਘ ਨੂੰ ਜਦੋਂ ਪਹਿਲਾਂ ਜੋਧ ਕਵੀ ਦੀ ਕਿਤਾਬ ਬਾਰੇ ਪੁੱਛਿਆ ਤਾਂ ਉਹਨਾਂ ਨੇ ਵੀ ਕਿਹਾ ਕਿ ਉਹਨਾਂ ਪਾਸ ਇਹ ਪੋਥੀ ਨਹੀਂ ਹੈ। 1935 ਵਿੱਚ ਭਾਈ ਵੀਰ ਸਿੰਘ ਨੇ ਲਿਖਿਆ ਕਿ ਇਹ ਪੋਥੀ ਉਹਨਾਂ ਨੂੰ ਮਿਲ ਗਈ ਹੈ, ਪਰ ਜਦੋਂ ਸਰਦਾਰ ਸ਼ਮਸ਼ੇਰ ਸਿੰਘ ਅਸ਼ੋਕ ਨੇ ਉਹਨਾਂ ਪਾਸੋਂ ਇਹ ਪੋਥੀ ਦੇਖਣ ਦੀ ਮੰਗ ਕੀਤੀ ਤਾਂ ਉਹ ਚੁੱਪ ਕਰ ਗਏ।
ਇਹ ਪੋਥੀ ਹਾਲੇ ਤੱਕ ਨਹੀਂ ਮਿਲੀ ਅਤੇ ਨਾ ਹੀ ਇਹ ਕਿਸੇ ਲਾਇਬ੍ਰੇਰੀ ਵਿੱਚ ਮੌਜੂਦ ਹੈ। ਸੋ ਜੋਧ ਕਵੀ ਦੀ ਲਿਖੀ ਹੋਈ ਮਾਨਵ ਨਾਲ ਕਾਮ ਕੰਦਲਾ ਕਿਤੇ ਵੀ ਨਹੀਂ ਮਿਲਦੀ। ਬਸ ਕੁਝ ਨਕਲੀ ਸ਼ਲੋਕ ਲਿਖ ਦਿੱਤੇ ਗਏ ਹਨ ਅਤੇ ਦਾਅਵਾ ਕੀਤਾ ਹੈ ਕਿ ਇਹ ਸ਼ਲੋਕ ਜੋਧ ਕਵੀ ਦੇ ਹੀ ਹਨ। ਪੰਡਿਤ ਕਰਤਾਰ ਸਿੰਘ ਜੀ ਦਾਖਾ, ਜੋ ਕਿ ਸੰਸਕ੍ਰਿਤ ਦੇ ਮਹਾਨ ਵਿਦਵਾਨ ਸਨ, ਉਹਨਾਂ ਨੇ ਲਿਖਿਆ ਕਿ ਇਹ ਸ਼ਲੋਕ ਕਿਸੇ ਨਾਲਾਇਕ ਕਵੀ ਦੇ ਹੀ ਲਿਖੇ ਹੋਏ ਹਨ, ਕਿਉਂਕਿ ਇਹਨਾਂ ਦਾ ਪਿੰਗਲ ਸਹੀ ਨਹੀਂ ਅਤੇ ਹੋਰ ਵੀ ਬਹੁਤ ਗਲਤੀਆਂ ਹਨ। ਪਹਿਲੀ ਗੱਲ ਤਾਂ ਇਹ ਹੈ ਕਿ ਅਸੀਂ ਜੋਧ ਕਵੀ ਦੀ ਹੋਂਦ ਨੂੰ ਮੰਨਦੇ ਨਹੀਂ, ਪਰ ਜੇ ਅਸੀਂ ਮੰਨ ਲਈਏ ਕਿ ਜੋਧ ਕਵੀ ਸੀਗਾ ਤੇ ਉਹਨੇ ਸੰਸਕ੍ਰਿਤ 'ਚ ਕਹਾਣੀ ਲਿਖੀ ਆ, ਫਿਰ ਵੀ ਇਹ ਸਾਬਤ ਨਹੀਂ ਹੁੰਦਾ ਕਿ ਆਲਮ ਕਵੀ ਨੇ ਉਸ ਦਾ ਅਨੁਵਾਦ ਕੀਤਾ। ਕਿਉਂ? ਕਿਉਂਕਿ ਆਲਮ ਕਵੀ ਆਪ ਲਿਖਦਾ। ਦੇਖੋ, ਉਹ ਕਹਿੰਦਾ, ਕਥਾ ਸੰਸਕ੍ਰਿਤ ਸੁਨਕਸ਼ ਥੋਰੀ, ਭਾਖਾ ਬਾਂਧ ਚੋਪਈ ਜੋਰੀ। ਸੋ ਇਹ 'ਚੋਂ ਸਾਬਤ ਹੋ ਜਾਂਦਾ ਕਿ ਸੰਸਕ੍ਰਿਤ ਦੀ ਉਹਨੇ ਬਹੁਤ ਥੋੜ੍ਹੀ ਸੁਣੀ ਆ ਅਤੇ ਉਹਨੇ ਆਪ ਇਹ ਲਿਖਤ ਚੌਪਈ ਤੇ ਬੰਨ੍ਹ ਦਿੱਤੀ ਹੈ। ਸੋ ਇਹ ਗੱਲ ਬਿਲਕੁਲ ਸਾਬਤ ਹੋ ਜਾਂਦੀ ਹੈ ਕਿ ਇਹ ਆਲਮ ਕਵੀ ਦੀ ਲਿਖਤ ਉਹਦੀ ਆਪਦੀ ਹੈ ਅਤੇ ਉਹਨੇ ਕਿਸ ਦਾ ਅਨੁਵਾਦ ਨਹੀਂ ਕੀਤਾ। ਤੇ ਇਹ ਕਹਿਣਾ ਕਿ ਉਹਨੇ ਹੂਬਹੂ ਅਨੁਵਾਦ ਕੀਤਾ ਆ, ਇਹ ਤਾਂ ਬਿਲਕੁਲ ਗਲਤ ਗੱਲ ਆ। ਜਿਹੜੀ ਇਹ ਡੇਟ ਆ 991 ਵਾਲੀ, ਇਹ ਆਲਮ ਕਵੀ ਦੀ ਆਪਦੀ ਡੇਟ ਹੈ ਜਦੋਂ ਉਹਨੇ ਇਹ ਆਪ ਲਿਖੀ ਹੈ ਅਤੇ ਇਹਦੇ ਬਾਰੇ ਕੋਈ ਵੀ ਸ਼ੰਕਾ ਨਹੀਂ ਰਹਿੰਦੀ। ਜੋਧ ਕਵੀ ਦੇ ਨਾਮ ਤੋਂ ਇਹ ਪ੍ਰਤੀਤ ਹੁੰਦਾ ਹੈ ਕਿ ਉਹ ਹਿੰਦੂ ਕਵੀ ਹੈ ਅਤੇ ਵੈਸੇ ਵੀ ਉਹ ਸੰਸਕ੍ਰਿਤ ਦੀ ਲਿਖਤ ਲਿਖ ਰਿਹਾ ਹੈ। ਫਿਰ ਉਸਨੇ ਹਿਜਰੀ ਕੈਲੰਡਰ ਕਿਉਂ ਵਰਤਣਾ ਸੀ? ਕਦੇ ਵੀ ਕਿਸੇ ਵੀ ਸੰਸਕ੍ਰਿਤ ਗ੍ਰੰਥ ਵਿੱਚ ਹਿਜਰੀ ਸਾਲ ਦਾ ਲਿਖਣਾ ਨਹੀਂ ਮਿਲਦਾ। ਉਹ ਸੰਮਤ ਦੀ ਵਰਤੋਂ ਹੀ ਕਰਦੇ ਹਨ। ਇਸ ਤੋਂ ਵੀ ਸਾਬਤ ਹੈ ਕਿ ਜੋਧ ਕਵੀ ਵਾਲੀ ਸਾਰੀ ਕਹਾਣੀ ਹੀ ਗਲਤ ਹੈ, ਝੂਠ ਹੈ, ਫਰੇਬ ਹੈ, ਧੋਖਾ ਹੈ। ਅਕਬਰ ਬਾਦਸ਼ਾਹ ਨੇ ਜੇਕਰ ਮਾਧਵ ਨਾਲ ਕਾਮ ਕਰਨ ਦਾ ਪ੍ਰਸੰਗ ਸੁਣਨਾ ਸੀ ਤਾਂ ਉਸਨੇ ਸੰਸਕ੍ਰਿਤ ਵਿੱਚ ਕਿਉਂ ਲਿਖਾਉਣਾ ਸੀ? ਕਿਉਂਕਿ ਉਸਨੂੰ ਸੰਸਕ੍ਰਿਤ ਤਾਂ ਆਉਂਦੀ ਨਹੀਂ ਸੀ। ਅਕਬਰ ਦੀ ਆਤਮ ਕਥਾ ਅਕਬਰਨਾਮੇ ਵਿੱਚ ਕਿਤੇ ਵੀ ਜੋਧ ਕਵੀ ਦਾ ਜ਼ਿਕਰ ਨਹੀਂ ਆਉਂਦਾ। ਜੋਧ ਕਵੀ ਅਕਬਰ ਦਾ ਕਵੀ ਹੋਇਆ ਹੀ ਨਹੀਂ, ਸਰਾਸਰ ਝੂਠ ਹੈ। ਹੁਣ ਤੱਕ ਦੀ ਵਿਚਾਰ ਤੋਂ ਇਹ ਸਾਬਤ ਹੈ ਕਿ ਆਲਮ ਕਵੀ ਨੇ ਅਕਬਰ ਦੇ ਸਮੇਂ ਮਾਧਵ ਨਾਲ ਕਾਮ ਕੰਦਰਾ ਲਿਖੀ ਸੀ ਅਤੇ ਆਦਬੀਰ ਦੇ ਵੱਜਣ ਤੋਂ 21 ਸਾਲ ਪਹਿਲਾਂ ਲਿਖੀ ਸੀ। ਦੂਸਰੀ ਗੱਲ ਇਹ ਹੈ ਕਿ ਆਲਮ ਨੇ ਕਿਸੇ ਜੋਧ ਕਵੀ ਦੇ ਪ੍ਰਸੰਗ ਨੂੰ ਹੂਬਹੂ ਅਨੁਵਾਦ ਨਹੀਂ ਕੀਤਾ, ਜਿਸ ਕਰਕੇ ਜੋ ਇਸ ਵਿਚਲੀ ਡੇਟ ਹੈ 991 ਹਿਜਰੀ, ਉਹ ਆਲਮ ਕਵੀ ਦੇ ਪ੍ਰਸੰਗ ਲਿਖਣ ਦੀ ਡੇਟ ਹੈ, ਨਾ ਕਿ ਜੋਧ ਕਵੀ ਦੀ। ਹਾਲੇ ਤੱਕ ਤਾਂ ਜੋਧ ਕਵੀ ਦਾ ਹੋਣਾ ਹੀ ਸਾਬਤ ਨਹੀਂ ਹੋਇਆ, ਤਾਂ ਆਲਮ ਕਵੀ ਵੱਲੋਂ ਉਸ ਦਾ ਅਨੁਵਾਦ ਕਰਨ ਦੀ ਗੱਲ ਕਿੱਦਾਂ ਸਹੀ ਹੋ ਸਕਦੀ ਹੈ? ਜੋਧ ਕਵੀ ਬਾਰੇ ਅੱਜ ਤੋਂ 90 ਸਾਲ ਪਹਿਲਾਂ ਦੱਸਿਆ ਗਿਆ ਸੀ, ਪਰ ਅੱਜ ਤੱਕ ਉਸ ਦਾ ਪ੍ਰਸੰਗ ਨਹੀਂ ਛਪਿਆ। ਇਹਦੇ ਨਾ ਹੀ ਉਹ ਹੱਥ ਪੋਥੀ ਜਿਸ ਵਿੱਚ ਇਹ ਸੰਸਕ੍ਰਿਤ ਦਾ ਪ੍ਰਸੰਗ ਲਿਖਿਆ ਹੋਇਆ ਦੱਸਿਆ ਜਾਂਦਾ ਹੈ, ਅੱਜ ਤੱਕ ਇਸਨੇ ਦੇਖੀ ਹੈ। ਸੋ ਜੋਧ ਕਵੀ ਵਾਲੀ ਸਾਰੀ ਹੀ ਕਹਾਣੀ ਝੂਠ ਪ੍ਰਤੀਤ ਹੁੰਦੀ ਹੈ ਅਤੇ ਜੇਕਰ ਇਹ ਜੋਧ ਕਵੀ ਹੋਇਆ ਵੀ ਹੈ ਤਾਂ ਵੀ ਇਹ ਸਾਬਤ ਨਹੀਂ ਹੁੰਦਾ ਕਿ ਆਲਮ ਕਵੀ ਨੇ ਉਸ ਦੀ ਕਵਿਤਾ ਦਾ ਉਲਥਾ ਕੀਤਾ ਹੈ। ਆਲਮ ਕਵੀ ਨੇ ਇੱਧਰੋਂ ਉੱਧਰੋਂ ਸੁਣਿਆ ਜ਼ਰੂਰ ਸੀ, ਪਰ ਉਸਨੇ ਹੂਬਹੂ ਕਿਸੇ ਹੋਰ ਕਿਤਾਬ ਦੀ ਕਾਪੀ ਤਾਂ ਜਾਂ ਉਲਥਾ ਨਹੀਂ ਕੀਤਾ। ਰਚਨਾ ਸਾਰੀ ਉਸ ਦੀ ਆਪਣੀ ਕੀਤੀ ਹੋਈ ਹੈ। ਅਸਲ ਵਿੱਚ ਆਲਮ ਨਾਮ ਦੇ ਦੋ ਕਵੀ ਹੋਏ ਨੇ। ਪਹਿਲਾ ਅਕਬਰ ਦੇ ਸਮੇਂ ਦਾ ਤੇ ਦੂਜਾ ਔਰੰਗਜ਼ੇਬ ਅਤੇ ਬਹਾਦਰ ਸ਼ਾਹ ਦੇ ਸਮੇਂ ਦਾ। ਇਹਦਾ ਮਤਲਬ ਇਹ ਹੈ ਕਿ ਪਹਿਲਾ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸਮੇਂ ਦਾ ਸੀ ਤੇ ਦੂਜਾ ਆਲਮ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸਮਕਾਲੀ ਸੀ। ਇਹਦੇ ਵਿੱਚ ਕੋਈ ਵੀ ਹੈਰਾਨੀ ਵਾਲੀ ਗੱਲ ਨਹੀਂ, ਕਿਉਂਕਿ ਆਲਮ ਇੱਕ ਬਹੁਤ ਹੀ ਕਾਮਨ ਜਾਂ ਆਮ ਜਿਹਾ ਨਾਮ ਆ। ਅਤੇ ਦੇਖੋ, ਸਿੱਖ ਪੰਥ ਦੇ ਦੋ ਮਸ਼ਹੂਰ ਲਿਖਾਰੀ ਹੋਏ ਨੇ, ਭਾਈ ਗੁਰਦਾਸ ਜੀ, ਪਹਿਲੇ 5ਵੇਂ ਪਾਤਸ਼ਾਹ ਦੇ ਸਮੇਂ ਦੇ ਤੇ ਦੂਜੇ 10ਵੇਂ ਪਾਤਸ਼ਾਹ ਦੇ। ਸੋ ਇਸੇ ਤਰ੍ਹਾਂ ਦੋ ਆਲਮ ਨੇ। ਅਤੇ ਇਹਦੇ ਬਾਰੇ ਗੈਰ ਸਿੱਖ ਹਿੰਦੂ ਵਿਦਵਾਨ, ਜਿਨ੍ਹਾਂ ਨੂੰ ਨਾ ਕਿ ਰਾਗਮਾਲਾ ਬਾਰੇ ਕੋਈ ਜਾਣਕਾਰੀ ਆ ਤੇ ਨਾ ਹੀ ਉਹ ਕੋਈ ਰਾਗਮਾਲਾ ਬਾਰੇ ਪ੍ਰਵਾਹ ਕਰਦੇ ਸੀ, ਉਹ ਇਸ ਤਰ੍ਹਾਂ ਲਿਖਦੇ ਨੇ। In the year 1583, in which poet Alam wrote his book, Todermal was busy with his reforms of civil and revenue administration, and must have won that great fame which came down to the present day. The surname of Emperor Akbar was Abul Fatah Jalaluddin Muhammad, and he reigned from 1556 to 1605 AD. It therefore seems certain that this poet flourished in the time of Akbar the Great, and consequently is different from another poet of the same name, who was in service of Muazzam Shah, son of Aurangzeb, as noted by me last year. ਇਸ ਤੋਂ ਬਾਅਦ 1906, 7, 8 ਅਤੇ 1909 ਦੀ ਖੋਜ ਰਿਪੋਰਟ ਵਿੱਚ ਇਸ ਲਿਖਤ ਦੀ ਖੋਜ ਹਿੰਦੀ ਦੇ ਪ੍ਰਸਿੱਧ ਇਤਿਹਾਸਕਾਰ ਖੋਜੀ ਮਿਸਰ ਬੰਧੂਆਂ ਨੇ ਕੀਤੀ ਹੈ ਅਤੇ ਪਹਿਲੇ ਆਲਮ ਨੂੰ ਦੂਜੇ ਆਲਮ ਤੋਂ ਅਲੱਗ ਹੀ ਮੰਨਿਆ ਹੈ। ਪੁਰਾਤਨ ਹਿੰਦੀ ਦੀਆਂ ਲਿਖਤਾਂ ਬਾਰੇ ਇੱਕ ਹੋਰ ਰਿਪੋਰਟ 1944 ਦੀ ਛਪੀ ਸੀ, ਜਿਹਦੇ ਵਿੱਚ ਖੋਜੀ ਹੀਰਾ ਲਾਲ ਜੀ BA ਰਿਸਰਚ ਸਕਾਲਰ ਨੇ ਇਸ ਤਰ੍ਹਾਂ ਲਿਖਿਆ ਹੈ। ਆਲਮ ਕਵੀ, author of Madhav Nal Kam Kandla,
wrote his work in 1583 AD, during the reign of Akbar the Great, whom he praises as the depository of knowledge and wealth, and as the Guru of the whole world. He is distinct from another alim who flourished during the Bahadur Shah's reign and wrote on erotic subjects. Alam is a well-known poet on erotic subjects. He was a Brahmin, but became a convert to Islam in the administration of poets, talents of a Muslim woman, whom he made his wife. He flourished about 1700 AD. Another alim who has just been noticed flourished in Akbar's time. ਸੋ ਇੱਥੇ ਦੇਖਣ ਵਾਲੀ ਗੱਲ ਇਹ ਆ ਕਿ ਜਿਹੜੇ ਹਵਾਲੇ ਅਸੀਂ ਹਿੰਦੀ ਵਿਦਵਾਨਾਂ ਦੇ ਦਿੱਤੇ ਨੇ ਉਹ ਵਿਦਵਾਨ ਕੋਈ ਜਾਣਕਾਰੀ ਨਹੀਂ ਰੱਖਦੇ ਰਾਗਮਾਲਾ ਬਾਰੇ ਅਤੇ ਨਾ ਹੀ ਉਹਨਾਂ ਨੂੰ ਇਸ ਬਾਰੇ ਕੋਈ ਮਤਲਬ ਆ। ਸੋ ਇਸੇ ਕਰਕੇ ਉਹਨਾਂ ਨੇ ਪੂਰੀ ਨਿਰਪੱਖਤਾ ਨਾਲ ਦੱਸਿਆ ਕਿ ਆਲਮ ਕਵੀ ਅਸਲ ਵਿੱਚ ਦੋ ਨੇ, ਪਹਿਲਾ 5ਵੇਂ ਪਾਤਸ਼ਾਹ ਦੇ ਸਮੇਂ ਦਾ ਅਤੇ ਦੂਜਾ 10ਵੇਂ ਪਾਤਸ਼ਾਹ ਦੇ ਵੇਲੇ ਦਾ। ਸੋ ਜਿਹੜੇ ਵੀਰ ਇਹ ਭੁਲੇਖਾ ਖਾ ਰਹੇ ਨੇ ਕਿ ਆਲਮ 5ਵੇਂ ਪਾਤਸ਼ਾਹ ਦੇ ਸਮਕਾਲੀ ਆ ਜਾਂ 10ਵੇਂ ਪਾਤਸ਼ਾਹ ਦਾ ਸਮਕਾਲੀ ਆ, ਉਹ ਇਸ ਕਰਕੇ ਆ ਕਿਉਂਕਿ ਉਹ ਸਮਝਦੇ ਨੇ ਕਿ ਆਲਮ ਇੱਕੋ ਹੀ ਆ, ਪਰ ਅਸਲ ਵਿੱਚ ਇਹ ਦੋ ਕਵੀ ਨੇ। ਸੋ ਜਿਹੜਾ ਪਹਿਲਾ ਆਲਮ ਆ ਉਹਨੇ ਜਿਹੜੀ ਰਚਨਾ ਲਿਖੀ ਆ ਉਹ ਚੌਪਈ ਅਤੇ ਦੋਹਰਿਆਂ ਦੇ ਵਿੱਚ ਆ ਅਤੇ ਦੂਜਾ ਕਵਿਤ ਸਵਈਏ ਲਿਖਦਾ ਆ। ਪਹਿਲੇ ਦੀਆਂ ਰਚਨਾਵਾਂ ਹਨ ਮਾਧਵ ਨਾਲ ਕਾਮ ਕੰਦਲਾ ਅਤੇ ਸ਼ਿਆਮ ਸਨੇਹੀ, ਅਤੇ ਦੂਜੇ ਆਲਮ ਨੇ ਲਿਖਿਆ ਹੈ ਆਲਮ ਕੇਲ, ਭ੍ਰਮਰ ਗੀਤ ਆਦਿ। ਸੋ ਇਹਨਾਂ ਦੋਨਾਂ ਆਲਮ ਕਵੀਆਂ ਨੂੰ ਰਲ ਕੱਢ ਨਹੀਂ ਕਰਨਾ ਚਾਹੀਦਾ। ਆਲਮ ਕਵੀ ਜਦੋਂ ਆਪਦੀ ਕਵਿਤਾ ਸ਼ੁਰੂ ਕਰਦਾ ਹੈ ਉਦੋਂ ਉਹ ਪਹਿਲਾਂ ਰੱਬ ਦੀ ਉਸਤ ਕਰਕੇ ਫਿਰ ਮੁਹੰਮਦ ਦੀ ਉਸਤ ਕਰਦਾ ਹੈ। ਮੁਹੰਮਦ ਦੀ ਉਸਤ ਕਰਨ ਤੋਂ ਬਾਅਦ 'ਚ ਉਹ ਮੁਹੰਮਦ ਦੇ 4 ਯਾਰ ਜਿਹੜੇ ਮੁਸਲਮਾਨਾਂ ਦੇ 4 ਖਲੀਫੇ ਨੇ ਉਹਨਾਂ ਨੂੰ ਯਾਦ ਕਰਦਾ ਹੈ, ਉਹਨੂੰ ਧਿਆਉਂਦਾ ਹੈ, ਉਹਦੀ ਉਸਤ ਕਰਦਾ ਹੈ। ਇਹ 4 ਯਾਰ ਹਨ ਅਬੂ ਬਕਰ, ਉਮਰ, ਉਸਮਾਨ ਅਤੇ ਅਲੀ। ਅਬੂ ਬਕਰ, ਉਮਰ, ਉਸਮਾਨ ਔਰ ਚੌਥੇ ਅਲੀ ਸੁਜਾਨ। ਗੁਨੀ ਕਥਾ ਕਹਿ ਗਿਆਨ, ਜੋਰ ਕਥਾ ਮੁਖ ਬਾਚਈ। ਇਸ ਤੋਂ ਬਾਅਦ ਆਲਮ ਕਵੀ ਗੌਸ ਕੁਤਬ ਕਾਦਰੀ ਦੀ ਬਹੁਤ ਤਾਰੀਫ ਕਰਦਾ ਹੈ ਕਿਉਂਕਿ ਆਲਮ ਕਵੀ ਸੂਫੀਆਂ ਦੇ ਕਾਦਰੀ ਫਿਰਕੇ ਨਾਲ ਸੰਬੰਧਿਤ ਸੀ। ਉਹ ਇੱਥੋਂ ਤੱਕ ਕਹਿੰਦਾ ਹੈ ਕਿ ਉਸ ਦਾ ਮਨ ਤਾਂ ਮੰਨਦਾ ਹੈ ਜੇਕਰ ਉਹ ਇਸ ਪੀਰ ਦੇ ਪੈਰ ਧੋ ਕੇ ਪੀਵੇ। ਫਿਰ ਉਹ ਅਕਬਰ ਨੂੰ ਜਗਤ ਗੁਰੂ ਕਹਿੰਦਾ ਹੈ ਅਤੇ ਟੋਡਰ ਮਲ ਤੱਕ ਦੀ ਤਾਰੀਫ ਕਰਦਾ ਹੈ। ਪਰ ਹੈਰਾਨੀ ਵਾਲੀ ਗੱਲ ਇਹ ਹੈ ਕਿ ਜੇਕਰ ਇਹ ਆਲਮ ਕਵੀ ਗੁਰੂ ਜੀ ਦਾ ਦਰਬਾਰੀ ਸੀ ਤਾਂ ਉਸਨੇ ਇੱਕ ਲਫ਼ਜ਼ ਵੀ ਗੁਰੂ ਜੀ ਦੀ ਸ਼ਾਨ ਵਿੱਚ ਕਿਉਂ ਨਾ ਲਿਖਿਆ। ਇਹ ਆਮ ਰੀਤੀ ਹੁੰਦੀ ਸੀ ਕਿ ਸਰਪ੍ਰਸਤ ਜਾਂ ਪੈਟਰਨ ਦੀ ਤਾਰੀਫ ਜਾਂ ਉਸਤਤ ਕਵੀ ਕਰਿਆ ਕਰਦੇ ਸਨ। ਇਸੇ ਕਰਕੇ ਹੀ ਆਲਮ ਨੇ ਅਕਬਰ ਦੀ ਉਸਤਤ ਕੀਤੀ ਹੈ। ਜੇਕਰ ਉਹ ਗੁਰੂ ਜੀ ਦਾ ਦਰਬਾਰੀ ਕਵੀ ਹੁੰਦਾ ਤਾਂ ਦੱਸੋ ਉਹ ਗੁਰੂ ਜੀ ਦੀ ਸ਼ਾਨ ਵਿੱਚ ਇੱਕ ਸ਼ਬਦ ਨਾ ਲਿਖਦਾ। ਇਹ ਕਿਵੇਂ ਮੁਮਕਿਨ ਹੈ? ਇਸ ਦਾ ਕਾਰਨ ਹੈ ਕਿ ਮਾਧਵ ਨਾਲ ਕਾਮ ਕੰਦਲਾ ਵਾਲਾ ਆਲਮ ਕਵੀ ਅਕਬਰ ਦੇ ਸਮੇਂ ਦਾ ਹੈ, ਨਾ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਸਮੇਂ ਦਾ। ਸਾਡੇ ਸੰਪਰਦਾਇਕ ਵੀਰ ਕਹਿੰਦੇ ਹਨ ਕਿ ਆਲਮ ਕਵੀ ਨੇ ਰਾਗਮਾਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਚੋਰੀ ਕੀਤੀ। ਤੁਹਾਨੂੰ ਵਾਸਤੇ ਸਵਾਲ ਇਹ ਨੇ। ਪਹਿਲਾ ਸਵਾਲ, ਸਾਡੇ ਵੀਰ ਕਿਰਪਾ ਕਰਕੇ ਇਹ ਦੱਸਣ ਕਿ ਜਦੋਂ ਉਸਨੇ ਚੋਰੀ ਕੀਤੀ ਸੀ ਤਾਂ ਗੁਰੂ ਜੀ ਨੇ ਉਸ ਨੂੰ ਰੋਕਿਆ ਕਿਉਂ ਨਾ। ਦੂਜਾ ਸਵਾਲ ਇਹ ਹੈ ਕਿ ਤੁਸੀਂ ਆਪੇ ਹੀ ਦੱਸਦੇ ਹੋ ਕਿ ਜਾਣੀ ਜਾਣ ਸਤਿਗੁਰੂ ਜੀ ਨੇ ਰੋਸ਼ਨ ਕਵੀ ਨੂੰ ਰੰਗੇ ਹੱਥੀਂ ਫੜ ਲਿਆ ਜਦੋਂ ਉਹ ਆਪਣੇ ਪੱਟਾਂ 'ਤੇ ਕਵਿਤਾ ਚੋਰੀ ਕਰਕੇ ਲਿਜਾ ਰਿਹਾ ਸੀ। ਗੁਰੂ ਜੀ ਨੂੰ ਆਲਮ ਕਵੀ ਦਾ ਕਿਉਂ ਪਤਾ ਨਾ ਲੱਗਿਆ? ਉਹਨਾਂ ਨੇ ਆਲਮ ਕਵੀ ਨੂੰ ਕਿਉਂ ਨਾ ਰੋਕਿਆ? ਤੀਜਾ ਸਵਾਲ ਇਹ ਆ ਕਿ ਆਲਮ ਕਵੀ ਨੂੰ ਤੁਸੀਂ ਕਹਿੰਦੇ ਹੋ ਕਿ ਉਹ ਗੁਰੂ ਜੀ ਦਾ ਪਿਆਰਾ ਦਰਬਾਰੀ ਕਵੀ ਸੀ, ਕੀ ਉਹਨੂੰ ਇੰਨਾ ਨਹੀਂ ਸੀ ਪਤਾ ਕਿ ਗੁਰਬਾਣੀ ਨੂੰ ਇਸ਼ਕੀਆਂ ਕਹਾਣੀਆਂ ਵਿੱਚ ਸ਼ਾਮਲ ਕਰਕੇ ਗੁਰਬਾਣੀ ਦੀ ਬੇਅਦਬੀ ਹੁੰਦੀ ਹੈ? ਕੈਸਾ ਗੁਰੂ ਜੀ ਦਾ ਦਰਬਾਰੀ ਕਵੀ ਸੀ ਇਹ ਆਲਮ ਕਵੀ? ਅਗਲਾ ਸਵਾਲ ਇਹ ਹੈ, ਹੋਰ ਤਾਂ ਹੋਰ ਕਿਸੇ ਸਿੱਖ ਨੇ ਵੀ ਕੁਝ ਨਾ ਕਿਹਾ ਜਦੋਂ ਉਸਨੇ ਇਸ਼ਕੀਆਂ ਕਹਾਣੀਆਂ ਵਿੱਚ ਗੁਰਬਾਣੀ ਸ਼ਾਮਲ ਕਰਨ ਦੀ ਗਲਤੀ ਕੀਤੀ? ਕੀ ਸਿੱਖਾਂ ਨੂੰ ਇਸ ਗੱਲ ਦਾ ਫਰਕ ਨਾ ਪਿਆ ਜਦੋਂ ਉਸਨੇ ਰਾਗਮਾਲਾ ਚੋਰੀ ਕਰਕੇ ਇਸ਼ਕੀਆਂ ਕਹਾਣੀ ਵਿੱਚ ਪਾਈ? ਅਗਲੀ ਗੱਲ ਇਹ ਹੈ ਕਿ ਉਦੋਂ ਸੈਨਾਪਤ ਵਰਗੇ ਹੋਰ ਦਰਬਾਰੀ ਕਵੀ ਮੌਜੂਦ ਸਨ, ਉਹ ਵੀ ਕੁਝ ਨਾ ਬੋਲੇ। ਇਹ ਕਿਵੇਂ ਮੁਮਕਿਨ ਹੈ? ਅਖੀਰਲਾ ਸਵਾਲ ਇਹ ਹੈ ਕਿ ਤੁਸੀਂ ਕਹਿੰਦੇ ਹੋ ਕਿ ਇਹ ਆਲਮ ਕਵੀ ਨੇ ਚਰਿੱਤਰ ਵੀ ਪੜ੍ਹੇ ਸਨ, ਜਿਸ ਦਾ ਮਤਲਬ ਹੈ ਕਿ ਉਸਨੂੰ ਗੁਰੂ ਘਰ ਦਾ ਬਹੁਤ ਪਤਾ ਸੀ। ਅਸੀਂ ਇਹ ਮੰਨਣ ਨੂੰ ਤਿਆਰ ਨਹੀਂ ਹਾਂ ਕਿ ਗੁਰੂ ਜੀ ਦਾ ਦਰਬਾਰੀ ਕਵੀ ਗੁਰਬਾਣੀ ਨੂੰ ਚੋਰੀ ਕਰਕੇ ਆਪਣੀ ਇਸ਼ਕੀਆਂ ਕਹਾਣੀ ਵਿੱਚ ਪਾ ਸਕਦਾ ਹੈ ਅਤੇ ਉਸ ਦੇ ਇਸ ਤਰ੍ਹਾਂ ਕਰਨ ਨਾਲ ਗੁਰੂ ਜੀ ਨੇ ਵੀ ਕੁਝ ਨਾ ਕਿਹਾ ਅਤੇ ਸਿੱਖਾਂ ਨੇ ਵੀ ਕੁਝ ਨਾ ਕਿਹਾ ਹੋਵੇ। ਅਸਲੀਅਤ ਇਹ ਹੈ ਕਿ ਮਾਧਵ ਨਾਲ ਕਾਮ ਕੰਦਲਾ ਵਾਲਾ ਆਲਮ ਗੁਰੂ ਸਾਹਿਬ ਦਾ ਦਰਬਾਰੀ ਕਵੀ ਨਹੀਂ ਸੀ ਅਤੇ ਉਹਨੇ ਰਾਗਮਾਲਾ ਕਿਤੇ ਚੋਰੀ ਨਹੀਂ ਸੀ ਕੀਤੀ। ਰਾਗਮਾਲਾ ਆਲਮ ਕਵੀ ਦੀ ਹੀ ਰਚਨਾ ਹੈ। ਸੋ ਜੇਕਰ ਰਾਗਮਾਲਾ ਦੇ ਪ੍ਰੇਮੀ ਵੀਰ ਇਹ ਨਹੀਂ ਮੰਨਦੇ ਕਿ ਰਾਗਮਾਲਾ ਆਲਮ ਕਵੀ ਨੇ ਲਿਖੀ ਆ ਤਾਂ ਉਹ ਸਾਨੂੰ ਇਹੀ ਦੱਸ ਦੇਣ ਕਿ ਇਹ ਲਿਖੀ ਕਿਹਦੀ ਆ। ਕੋਈ ਕਹਿ ਰਿਹਾ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਲਿਖੀ ਆ
ਤੇ ਕੋਈ ਇਹ ਕਲੇਮ ਕਰਦਾ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਲਿਖੀ ਆ, ਤੇ ਕੋਈ ਇਹ ਵੀ ਕਹਿੰਦਾ ਕਿ ਪੰਜਵੇਂ ਪਾਤਸ਼ਾਹ ਨੇ ਭਾਈ ਗੁਰਦਾਸ ਜੀ ਨੂੰ ਹੁਕਮ ਕੀਤਾ ਕਿ ਤੁਸੀਂ ਰਾਗਾਂ ਨੂੰ ਸਤਿਕਾਰ ਦੇਣ ਲਈ ਇਹ ਸੂਚਨਾ, ਤੁਸੀਂ ਇਹ ਰਚਨਾ ਐਂਡ ਤੇ ਗੁਰਬਾਣੀ ਦੇ ਮੁੰਦਾਵਣੀ ਤੋਂ ਬਾਅਦ 'ਚ ਲਿਖ ਲਓ। ਤੇ ਜਿਹੜੇ ਰਾਗਮਾਲਾ ਨੂੰ ਨਹੀਂ ਮੰਨਦੇ, ਜਿਹੜੇ ਰਾਗਮਾਲਾ ਦੇ ਵਿਰੋਧੀ ਨੇ, ਉਹਨਾਂ ਦੀ ਤਾਂ ਇਹੀ ਰਾਏ ਆ ਸ਼ੁਰੂ ਤੋਂ ਮਹਾਕਵੀ ਸੰਤੋਖ ਸਿੰਘ ਦੇ ਸਮੇਂ ਤੋਂ ਕਿ ਇਹ ਆਲਮ ਕਵੀ ਦੀ ਹੀ ਰਚਨਾ ਆ। ਤੇ ਦੂਜੇ ਪਾਸੇ ਜਿਹੜੇ ਰਾਗਮਾਲਾ ਦੀ ਸਪੋਰਟ ਕਰਦੇ ਨੇ ਉਹ ਹਜੇ ਤੱਕ ਇੱਕ ਰਾਏ ਨਹੀਂ ਬਣਾ ਸਕੇ ਕਿ ਇਹ ਲਿਖੀ ਕਿਹਨੇ ਆ। ਤੇ ਦੂਜੀ ਗੱਲ ਇਹ ਆ ਕਿ ਆਲਮ ਕਵੀ ਨੇ ਚਰਿਤਰਾਂ ਵਿੱਚੋਂ ਪੜ੍ਹ ਕੇ ਮਾਧਵ ਨਾਲ ਕਾਮਕੰਦਰਾ ਲਿਖੀ ਆ, ਤੇ ਇੱਥੇ ਖੁਦ ਆਲਮ ਕਵੀ ਕਹਿ ਰਿਹਾ ਕਿ ਮੈਂ ਸੰਸਕ੍ਰਿਤ ਦੇ ਵਿੱਚ ਕੋਈ ਗਾਥਾ ਸੁਣ ਕੇ ਆਪਣੀ ਰਚਨਾ ਹੁਣ ਚੌਪਈ ਵਿੱਚ ਕਰਨ ਜਾ ਰਿਹਾ। ਤੇ ਆਪਾਂ ਨੂੰ ਪਤਾ ਹੈ ਕਿ ਚਰਿੱਤਰ ਸੰਸਕ੍ਰਿਤ ਵਿੱਚ ਨਹੀਂ, ਸੋ ਇਸੇ ਕਰਕੇ ਇਹ ਚਰਿੱਤਰਾਂ ਵਿੱਚ ਉਹਨੂੰ ਨਹੀਂ ਲਈ। ਤੇ ਦੂਜੇ ਪਾਸੇ ਜਿਹੜੇ ਚਰਿੱਤਰ ਨੇ ਉਹ ਤਾਂ 10ਵੇਂ ਪਾਤਸ਼ਾਹ ਦੇ ਸਮੇਂ ਦੇ ਨੇ, ਤੇ ਜਿਹੜੀ ਮਾਧਵ ਨਾਲ ਕਾਮਕੰਦਲਾ ਆ ਉਹ ਤਾਂ ਅਕਬਰ ਦੇ ਸਮੇਂ ਦੀ ਜਾਂ 5ਵੇਂ ਪਾਤਸ਼ਾਹ ਦੇ ਸਮੇਂ ਦੀ ਆ। ਸੋ ਹੋਰ ਹਾਸੋਹੀਣੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ ਕਿ ਆਲਮ ਕਵੀ ਨੇ ਜੋ ਤੋ ਪ੍ਰੇਮ ਖਿਲਣ ਕਾ ਚਾਓ ਇਹ ਪੰਕਤੀ ਲਾ ਕੇ ਗੁਰਬਾਣੀ ਦੇ ਵਿੱਚੋਂ ਕੁਛ ਆਪ ਉਹਨੇ ਰਚਨਾ ਕੀਤੀ ਹੈ ਇਹਦੇ ਬਾਰੇ। ਤੇ ਉਹਨੇ ਜਿਹੜਾ ਕੰਪੈਰੀਜ਼ਨ ਕੀਤਾ ਆ ਮੱਛੀ ਤੇ ਪਾਣੀ ਦੇ ਵਿੱਚ ਕਿ ਜਿਵੇਂ ਮੱਛੀ ਤੜਫਦੀ ਹੈ ਪਾਣੀ ਲਈ, ਇਹ ਤਾਂ ਬਹੁਤ ਹੀ ਆਮ ਜਿਹਾ ਇੱਕ ਐਗਜ਼ਾਮਪਲ ਆ ਜਿਹੜੇ ਹੋਰ ਬਹੁਤ ਕਵੀਆਂ ਨੇ, ਗੈਰ ਸਿੱਖਾਂ ਨੇ ਵਰਤਿਆ ਆ। ਬਟ ਗੁਰਬਾਣੀ ਵਿੱਚ ਇਹ ਵਿਲੱਖਣਤਾ ਆ ਕਿ ਗੁਰਬਾਣੀ ਦੇ ਵਿੱਚ ਹੀ ਸਿਰਫ ਇਹ ਜਿਹੜਾ ਐਗਜ਼ਾਮਪਲ ਆ ਮੱਛੀ ਤੇ ਪਾਣੀ ਵਾਲਾ, ਇਹ ਸਿੱਖ ਤੇ ਵਾਹਿਗੁਰੂ ਜੀ ਲਈ ਵਰਤਿਆ ਕਿ ਇੱਕ ਸਿੱਖ ਨੂੰ ਵਾਹਿਗੁਰੂ ਜੀ ਲਈ ਇੱਦਾਂ ਤੜਫਣਾ ਚਾਹੀਦਾ ਜਿਵੇਂ ਇੱਕ ਮੱਛੀ ਨੀਰ ਲਈ ਜਾਂ ਪਾਣੀ ਲਈ ਤੜਫਦੀ ਆ। ਸੋ ਇੱਕ ਹੋਰ ਆਖਰੀ ਗਲਤਫਹਿਮੀ ਆ ਕਿ ਜਿਹੜਾ ਤੇਜਾ ਸਿੰਘ ਭਸੌੜੀਆਂ ਨੂੰ ਛੇਕਿਆ ਗਿਆ ਸੀ ਪੰਥ ਵਿੱਚੋਂ ਉਹ ਰਾਗਮਾਲਾ ਕਰਕੇ ਸੀ। ਇਹ ਬਿਲਕੁਲ ਹੀ ਨਿਰਮੂਲ ਗੱਲ ਹੈ, ਬਿਲਕੁਲ ਹੀ ਝੂਠ ਆ, ਕਿਉਂਕਿ ਤੇਜਾ ਸਿੰਘ ਜਿਹੜੇ ਸੀ ਉਹਨੂੰ ਪੰਥ ਵਿੱਚੋਂ ਛੇਕਿਆ ਗਿਆ ਸੀ ਹੋਰ ਗੱਲਾਂ ਕਰਕੇ, ਉਹਨਾਂ ਨੇ ਹੋਰ ਛੇੜਖਾਨੀ ਕੀਤੀ ਸੀਗੀ, ਬਟ ਰਾਗਮਾਲਾ ਵਾਲੀ ਗੱਲ ਕਰਕੇ ਨਹੀਂ। ਜੇ ਰਾਗਮਾਲਾ ਵਾਲੀ ਗੱਲ ਕਰਕੇ ਲੋਕਾਂ ਨੂੰ ਛੇਕਣਾ ਹੁੰਦਾ ਤਾਂ ਸਭ ਤੋਂ ਪਹਿਲਾਂ ਤਾਂ ਮਹਾਕਵੀ ਸੰਤੋਖ ਸਿੰਘ ਨੂੰ ਛੇਕਣਾ ਸੀ, ਕਿਉਂਕਿ ਪਹਿਲੇ ਵਿਰੋਧੀ ਤਾਂ ਉਹ ਸਨ। ਰਾਗਮਾਲਾ ਦੇ ਉੱਪਰ ਸਿਰਲੇਖ ਦੀ ਅਣਹੋਂਦ ਹੈ, ਭਾਵ ਰਾਗਮਾਲਾ ਉੱਪਰ ਮਹੱਲਾ ਵਾਲਾ ਸਿਰਲੇਖ ਜਾਂ ਹੈਡਿੰਗ ਨਹੀਂ ਹੈ ਜਿਸ ਤੋਂ ਪਤਾ ਲੱਗ ਸਕੇ ਕਿ ਇਹ ਕਿਸ ਦੀ ਬਾਣੀ ਹੈ। ਇਸ ਬਾਰੇ ਹੁਣੇ ਜਿਹੇ ਇੱਕ ਬੜੀ ਅਜੀਬ ਦਲੀਲ ਦਿੱਤੀ ਗਈ ਹੈ। ਕਿਹਾ ਗਿਆ ਹੈ ਕਿ ਰਾਗਮਾਲਾ ਗੁਰੂ ਘਰ ਦਾ ਰਾਗ ਦਾ ਸਿਸਟਮ ਹੈ ਅਤੇ ਇਹ ਸਿਸਟਮ ਕਿਸੇ ਇੱਕ ਦਾ ਨਹੀਂ ਬਲਕਿ ਸਾਰੇ ਗੁਰੂ ਸਾਹਿਬਾਨਾਂ ਨੇ ਅਡਾਪਟ ਕੀਤਾ ਹੈ ਅਤੇ ਬਣਾਇਆ ਹੈ। ਇਸ ਕਰਕੇ ਰਾਗਮਾਲਾ ਵਿੱਚ ਕਿਸੇ ਇੱਕ ਮਹੱਲਾ ਦਾ ਸਿਰਲੇਖ ਨਹੀਂ ਹੈ। ਇਸ ਦਾ ਜਵਾਬ ਇਹ ਹੈ ਕਿ ਅਸੀਂ ਇੱਥੇ ਇਹ ਤਾਂ ਨਹੀਂ ਕਹਿ ਰਹੇ ਕਿ ਸਿਸਟਮ ਕਿਸ ਨੇ ਬਣਾਇਆ ਹੈ, ਬਲਕਿ ਇਸ ਸਿਸਟਮ ਨੂੰ ਲਿਸਟ ਕਰਨ ਵਾਲੀ ਰਾਗਮਾਲਾ ਦੇ ਲਿਖਾਰੀ ਬਾਰੇ ਪੁੱਛ ਰਹੇ ਹਾਂ। ਜੋ ਸਿਰਲੇਖ ਹੁੰਦਾ ਹੈ ਉਹ ਬਾਣੀ ਦੇ ਲਿਖਣਹਾਰੇ ਬਾਰੇ ਦੱਸਦਾ ਹੁੰਦਾ ਹੈ। ਤੁਸੀਂ ਕਹਿੰਦੇ ਹੋ ਕਿ ਸਿਸਟਮ ਸਾਰੇ ਗੁਰੂ ਸਾਹਿਬਾਨ ਨੇ ਬਣਾਇਆ ਹੈ, ਚਲੋ ਠੀਕ ਹੈ, ਪਰ ਸਿਸਟਮ ਲਿਸਟ ਕਰਨ ਵਾਲੀ ਰਾਗਮਾਲਾ ਤਾਂ ਇੱਕ ਦੀ ਹੀ ਰਚਨਾ ਹੈ ਕਿ ਇਹ ਵੀ ਸਾਰੇ ਗੁਰੂ ਸਾਹਿਬਾਨਾਂ ਦੀ ਰਚਨਾ ਹੈ। ਜਿਵੇਂ ਨਾਮ ਅਤੇ ਗੁਰਮਤਿ ਦਾ ਸਿਸਟਮ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਦੁਨੀਆ ਵਿੱਚ ਪੇਸ਼ ਕੀਤਾ ਹੈ ਅਤੇ ਬਣਾਇਆ ਹੈ, ਪਰ ਇਸ ਗੁਰਮਤਿ ਦੇ ਸਿਸਟਮ ਦੀ ਵਿਆਖਿਆ ਅਲੱਗ-ਅਲੱਗ ਗੁਰੂ ਸਾਹਿਬਾਨ ਨੇ ਕੀਤੀ ਹੈ। ਇਸ ਕਰਕੇ ਉਹਨਾਂ ਦੀ ਬਾਣੀ ਉੱਪਰ ਉਹਨਾਂ ਦੇ ਸਿਰਲੇਖ ਹਨ, ਜਿਵੇਂ ਕਿ ਮਹੱਲਾ ਪਹਿਲਾ, ਮਹੱਲਾ ਦੂਜਾ, ਮਹੱਲਾ ਤੀਜਾ, ਮਹੱਲਾ ਚੌਥਾ, ਮਹੱਲਾ ਪੰਜਵਾਂ ਆਦਿ। ਇਸੇ ਤਰ੍ਹਾਂ ਹੀ ਤੁਹਾਡੇ ਕਹਿਣ ਅਨੁਸਾਰ ਗੁਰਮਤਿ ਰਾਗ ਸਿਸਟਮ ਭਾਵੇਂ ਸਾਰਿਆਂ ਗੁਰੂ ਸਾਹਿਬਾਨਾਂ ਨੇ ਬਣਾਇਆ ਹੈ, ਪਰ ਇਸ ਸਿਸਟਮ ਨੂੰ ਰਾਗਮਾਲਾ ਵਿੱਚ ਲਿਸਟ ਤਾਂ ਇੱਕ ਗੁਰੂ ਵਿਅਕਤੀ ਨੇ ਹੀ ਕੀਤਾ ਸੀ ਨਾ। ਸੋ ਇਸ ਕਰਕੇ ਤੁਹਾਡੀ ਸਿਰਲੇਖ ਨਾ ਹੋਣ ਦੀ ਜੋ ਐਕਸਪਲੇਨੇਸ਼ਨ ਹੈ ਸੋ ਵੈਲਿਡ ਨਹੀਂ ਹੈ। ਦੂਜੀ ਗੱਲ ਇਹ ਕਹੀ ਜਾ ਰਹੀ ਹੈ ਕਿ ਰਾਗਮਾਲਾ ਸੰਗੀਤ ਸਿਖਾਉਂਦੀ ਹੈ, ਤਾਂ ਅਸੀਂ ਬੇਨਤੀ ਇਹ ਕਰਦੇ ਕਿ ਜਿਹੜਾ ਗੁਰਮਤਿ ਸੰਗੀਤ ਆ ਅਤੇ ਸ਼ਾਸਤਰੀ ਸੰਗੀਤ ਆ ਇਹਦੇ 'ਚ ਬਹੁਤ ਫਰਕ ਨੇ, ਪਰ ਜਿਹੜੀ ਰਾਗਮਾਲਾ ਸੰਗੀਤ ਹੈ ਅਤੇ ਗੁਰਮਤਿ ਸੰਗੀਤ ਹੈ ਇਹ ਤਾਂ ਬਿਲਕੁਲ ਵੀ ਮੇਲ ਹੈ ਨਹੀਂ। ਦੇਖੋ, ਗੁਰਬਾਣੀ ਵਿੱਚ ਗੁਰੂ ਸਾਹਿਬ ਨੇ ਸ੍ਰੀ ਰਾਗ ਨੂੰ ਪ੍ਰਧਾਨਤਾ ਦਿੱਤੀ ਹੈ ਅਤੇ ਰਾਗਮਾਲਾ ਵਿੱਚ ਭੈਰਵ ਰਾਗ ਨੂੰ ਪ੍ਰਧਾਨਤਾ ਦਿੱਤੀ ਹੈ। ਸੋ ਇਹਦੇ 'ਚ ਰਾਈਟ ਵੇ ਫਰਕ ਹੈ। ਅਤੇ ਦੂਜੀ ਗੱਲ ਹੈ ਕਿ ਰਾਗਮਾਲਾ ਪੜ੍ਹ ਕੇ ਕੋਈ ਦੱਸ ਸਕਦਾ ਹੈ ਕਿ ਕੀਰਤਨ ਕਿੱਦਾਂ ਕਰੀਦਾ, ਗੁਰਬਾਣੀ ਦਾ ਕੀਰਤਨ ਕਿੱਦਾਂ ਕਰੀਦਾ ਹੈ। ਰਾਗਮਾਲਾ ਵਿੱਚ ਇਹੋ ਜਿਹੇ ਰਾਗ ਨੇ ਜਿਹੜੇ ਆਪਾਂ ਨਹੀਂ ਕਰਦੇ, ਜਿਵੇਂ ਕਿ ਦੀਪਕ ਰਾਗ। ਸੋ ਇਸ ਨੂੰ ਅਸੀਂ ਇਹ ਦਲੀਲ ਕਿੱਦਾਂ ਦੇ ਸਕਦੇ ਹਾਂ ਕਿ ਰਾਗਮਾਲਾ ਪੜ੍ਹ ਕੇ ਤੁਹਾਨੂੰ ਸੰਗੀਤ ਦਾ ਪਤਾ ਲੱਗਦਾ ਹੈ, ਗੁਰਮਤਿ ਸੰਗੀਤ ਦਾ ਪਤਾ ਲੱਗਦਾ ਹੈ। ਇਹ ਗੱਲ ਬਿਲਕੁਲ ਹੀ ਨਿਰਮੂਲ ਹੈ ਅਤੇ ਗਲਤ ਹੈ। ਨਾਨਕ ਪਦ ਬਾਰੇ ਇਹ ਕਿਹਾ ਗਿਆ ਕਿ ਇਸ ਕਰਕੇ ਰਾਗਮਾਲਾ ਦੇ ਵਿੱਚ ਨਹੀਂ, ਕਿਉਂਕਿ ਰਾਗਮਾਲਾ ਇੱਕ ਦੁਨਿਆਵੀ ਸਿਸਟਮ ਦੀ ਗੱਲ ਹੈ ਅਤੇ ਜਿਹੜੀ ਗੁਰਬਾਣੀ ਆ ਉਹ ਪਰਾਲੋਕ ਦੀ ਗੱਲ ਹੈ ਅਤੇ ਰਾਗਮਾਲਾ ਇਸ ਲੋਕ ਦੀ ਗੱਲ ਹੈ। ਰਾਗ ਸਿਰਫ ਇੱਕ ਦੁਨੀਆ ਦਾ ਸਿਸਟਮ ਹੈ ਅਤੇ ਇਸੇ ਕਰਕੇ ਨਾਨਕ ਮੋਹਰ ਛਾਪ ਰਾਗਮਾਲਾ ਦੇ ਵਿੱਚ ਨਹੀਂ। ਸੋ ਇਸ ਬਚਨ ਨਾਲ ਸਾਡੇ ਸੰਪਰਦਾਇਕ ਵੀਰ ਇੰਨਾ ਕੁ ਤਾਂ ਮੰਨ ਗਏ ਕਿ ਰਾਗਮਾਲਾ ਗੁਰਬਾਣੀ ਤੋਂ ਵੱਖਰੀ ਆ, ਕਿ ਰਾਗਮਾਲਾ ਤਾਂ ਸਿਰਫ ਇਸ ਦੁਨੀਆ ਦੇ ਸਿਸਟਮ ਦੀ ਬਾਰੇ ਗੱਲ ਕਰਦੀ ਹੈ ਅਤੇ ਗੁਰਬਾਣੀ ਤਾਂ ਪਰਾਲੋਕ ਦੀ ਗੱਲ ਕਰਦੀ ਹੈ।
ਤੇ ਜੇ ਫਿਰ ਇਹ ਗੁਰਬਾਣੀ ਨਹੀਂ ਤਾਂ ਇਹਦਾ ਪਾਠ ਹੀ ਕਿਉਂ ਕਰਨਾ? ਤੇ ਜੇ ਗੁਰਬਾਣੀ ਨਹੀਂ ਤਾਂ ਇਹਦਾ ਪਾਠ ਕਰਕੇ ਤੁਹਾਨੂੰ ਕੀ ਆਤਮਿਕ ਫਲ ਮਿਲ ਸਕਦਾ? ਤੇ ਜਿਹੜਾ ਅਖੀਰ ਵਿੱਚ ਰਾਗਮਾਲਾ ਦਾ ਅੰਕ ਸਿਸਟਮ ਹੈ, ਜਿਹੜਾ ਦੁਆਰਾ ਦੁਆਰਾ ਇੱਕ ਇੱਕ ਨੰਬਰ ਆਉਂਦਾ ਹੈ ਉਹਦੇ ਵਿੱਚ, ਤੇ ਗੁਰਬਾਣੀ ਨਾਲ ਮੇਲ ਨਹੀਂ ਖਾਂਦਾ ਕਿ ਗੁਰਬਾਣੀ ਦੇ ਵਿੱਚ 1 2 3 ਇਸ ਤਰ੍ਹਾਂ ਗਿਣਤੀ ਦਾ ਸਿਸਟਮ ਹੈ। ਤੇ ਉਹਦੇ ਬਾਰੇ ਇਹ ਕਿਹਾ ਜਾਂਦਾ ਹੈ ਕਿ ਇਹ ਇਸ ਕਰਕੇ ਆ ਕਿ ਇੱਕ ਰਾਗ ਨੂੰ ਦੂਜੇ ਤੋਂ ਵੱਡਾ ਨਾ ਮੰਨਿਆ ਜਾਵੇ, ਕਿ ਪਹਿਲਾ ਰਾਗ ਤਾਂ ਵੱਡਾ ਬਣ ਜਾਊਗਾ ਤੇ ਦੂਜਾ ਛੋਟਾ ਰਹਿ ਜਾਊਗਾ। ਜਿਹੜਾ ਗੁਰਬਾਣੀ ਦਾ ਸਿਸਟਮ ਹੈ ਉਹ ਪ੍ਰਧਾਨਤਾ ਨਾਲ ਕੋਈ ਮਤਲਬ ਨਹੀਂ ਰੱਖਦਾ, ਕਿ ਉਹ ਸਿਰਫ ਗਿਣਤੀ ਨਾਲ ਹੀ ਮਤਲਬ ਰੱਖਦਾ ਹੈ। ਤੇ ਰਾਗਮਾਲਾ ਦੇ ਵਿੱਚ ਤਾਂ ਅੱਗੇ ਹੀ ਪਹਿਲਾਂ ਹੀ ਪ੍ਰਥਮ ਰਾਗ ਭੈਰੋ ਹੈ ਕਰ ਹੀ ਪਹਿਲਾਂ ਹੀ ਪ੍ਰਥਮ ਰਾਗ ਭੈਰੋ ਨੂੰ ਕਹਿ ਦਿੱਤਾ, ਉਹਨੂੰ ਮੁੱਖ ਮੰਨ ਲਿਆ ਹੈ, ਤਾਂ ਫਿਰ ਪ੍ਰਧਾਨਤਾ ਵਾਲੀ ਗੱਲ ਤਾਂ ਬਿਲਕੁਲ ਹੀ ਨਿਰਮੂਲ ਹੈ। ਸੋ ਇਸ ਕਰਕੇ ਜਿਹੜਾ ਰਾਗਮਾਲਾ ਵਾਲਾ ਅੰਕ ਸਿਸਟਮ ਹੈ ਉਹ ਗੁਰਬਾਣੀ ਨਾਲ ਮੇਲ ਨਹੀਂ ਖਾਂਦਾ। ਸਾਡਾ ਮਕਸਦ ਇਹ ਨਹੀਂ ਕਿ ਕਿਸੇ ਵੀਰ ਜਾਂ ਭੈਣ ਦਾ ਦਿਲ ਦਿਖਾਇਆ ਜਾਵੇ। ਅਸੀਂ ਤਾਂ ਚਾਹੁੰਦੇ ਹਾਂ ਕਿ ਪੰਥ ਵਿੱਚ ਜੋ ਵਿਵਾਦ ਵਾਲੇ ਮਸਲੇ ਹਨ ਸੋ ਨਾ ਛੇੜੇ ਜਾਣ, ਪਰ ਸੰਪਰਦਾਇਕ ਪ੍ਰਚਾਰਕ ਕਿਸੇ ਨਾ ਕਿਸੇ ਵਿਵਾਦ ਵਾਲੀ ਗੱਲ ਨੂੰ ਛੇੜਦੇ ਰਹਿੰਦੇ ਹਨ, ਜਿਸ ਕਰਕੇ ਸਾਨੂੰ ਮਜਬੂਰ ਹੋ ਕੇ ਗੁਰਮਤਿ ਰਾਖੀ ਵਾਸਤੇ ਅਤੇ ਭੋਲੇ ਭਾਲੇ ਸਿੱਖਾਂ ਨੂੰ ਗੁੰਮਰਾਹ ਹੋਣ ਤੋਂ ਬਚਾਉਣ ਵਾਸਤੇ ਜਵਾਬ ਦੇਣਾ ਪੈਂਦਾ ਹੈ। ਇਹ ਜੋ ਸਮਾਂ ਅਸੀਂ ਆਪਸ ਵਿੱਚ ਪੁਰਾਣੇ ਘਸੇ ਹੋਏ ਮਸਲੇ ਉੱਪਰ ਜ਼ਾਇਆ ਕਰ ਰਹੇ ਹਾਂ, ਇਹ ਸਮਾਂ ਗੁਰਮਤਿ ਪ੍ਰਚਾਰ 'ਤੇ ਲੱਗ ਸਕਦਾ ਸੀ। ਸਾਨੂੰ ਬੜੇ ਸ਼ੌਕ ਨਾਲ ਕਹਿਣਾ ਪੈਂਦਾ ਹੈ ਕਿ ਜਦੋਂ ਰਾਗਮਾਲਾ ਦਾ ਹਮਾਇਤੀ ਵੀਰ ਰਾਗਮਾਲਾ ਦੀ ਗੱਲ ਕਰਦੇ ਹਨ ਤਾਂ ਹੋਰਨਾਂ ਗੁਰਮੁਖਾਂ ਉੱਪਰ ਬਹੁਤ ਚਿੱਕੜ ਸੁੱਟਦੇ ਹਨ। ਕਿਸ ਨੂੰ ਕਹਿੰਦੇ ਨੇ ਕਿ ਉਹਨਾਂ ਦੇ ਕੀੜੇ ਪਏ, ਅਤੇ ਕਿਸ ਨੂੰ ਕਹਿੰਦੇ ਨੇ ਕਿ ਉਹਦੇ ਰਾਗਮਾਲਾ ਨਾ ਪੜ੍ਹਨ ਕਰਕੇ ਪ੍ਰਾਣ ਨਹੀਂ ਸਨ ਨਿਕਲਦੇ, ਅਤੇ ਕਿਸ ਨੂੰ ਕਹਿੰਦੇ ਨੇ ਕਿ ਉਹ ਸਿੱਖ ਹੀ ਨਹੀਂ। ਹੋਰ ਤਾਂ ਹੋਰ ਭਾਈ ਸਾਹਿਬ ਭਾਈ ਨੰਧੀਰ ਸਿੰਘ ਜੀ ਵਰਗੀ ਬੇਦਾਗ ਗੁਰਮੁਖ ਹਸਤੀ ਉੱਪਰ ਚਿੱਕੜ ਸੁੱਟਿਆ ਜਾਂਦਾ ਹੈ, ਝੂਠੀਆਂ ਕਹਾਣੀਆਂ ਕੱਢ ਕੇ। ਅਣਹੋਂਦੀ ਗੁਰਮੁਖਾਂ ਦੀ ਨਿੰਦਿਆ ਕਰਨਾ ਪਾਪ ਕਰਮ ਹੈ, ਅਤੇ ਇਹ ਕਰਨਾ ਕਿਸ ਨੂੰ ਸੋਭਦਾ ਨਹੀਂ। ਆਉਣ ਵਾਲੇ ਸਮੇਂ ਵਿੱਚ ਅਸੀਂ ਭਾਈ ਸਾਹਿਬ ਉੱਪਰ ਅਤੇ ਗੁਰਮੁਖਾਂ ਉੱਪਰ ਸੁੱਟੇ ਹੋਏ ਚਿੱਕੜ ਦਾ ਜਵਾਬ ਦੇਵਾਂਗੇ। ਗੁਰੂ ਸਾਹਿਬ ਜੀ ਕਿਰਪਾ ਕਰਕੇ ਇਹ ਮਸਲਾ ਹੱਲ ਕਰ ਦੇਣ ਅਤੇ ਪੰਥ ਵਿੱਚ ਪਿਆਰ ਅਤੇ ਇਤਫਾਕ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।